क्योंकि आ ट्रेटर 4x4 है, इन लोग ये रहेगा कि गोपी है जी लिखा हुआ उत्ते, ए लिखा हुआ अर्श, ठीक है। बेंच ला के इन्ना डिजाइन रूटावेटर का तैयार है बिल्कुल। शॉपिंग चल रही ने। हाँ जी, सत्या जी सारों, लो जी स्वागत है जी नवे ब्लॉग दे विच। ते ब्लॉग अज दा आपां स्टार्ट करना लगभग 10 बजे का टाइम है। थले वाले काम सारे करके डन, ठीक है, ना तो गए रोटी पानी खा के वेले हो गया। तो हुण स्टार्ट किया ब्लॉग। अज एक तो आपां जाना इलाहाबाद, कल जो आप उत्थे गेयर दे के आए सीगे खराद ते भी उहनूं बनने वास्ते, तो वह चल के पता करते हैं कि वह जुगाड़ सही बनया कि नहीं। तो इलाहाबाद से आपां वेखांगे 12-1 बजे जाना, ठीक है, क्योंकि एक तो बुलट अपना उत्थे आ। तो रात अर्श गड्डी लेके आया सीगा, तो मैं क्या चल तू मोटरसाइकिल लै जा, हूँ मैं तुम छड्डन जाऊंगा, ठीक है, फिर वापस आऊंगा, तू मोटरसाइकिल लै जा, मैं वेखांगा कल आना ही है, तो कल मैं मोटरसाइकिल लै जाऊंगा, ठीक है। आप जावे 12-1 बजे, हजे टाइम हैगा अपने को 2 घंटे, मैं काम करदा माड़ा मोटा। तो लो भी कंप्यूटर चलाता मैं, तो रूटावेटर से काम स्टार्ट कर लगा है, तो पर मैं थोड़ा आइडिया चाहिए भी मैं कितों स्टार्ट करा, ठीक है, डिजाइन किदा का रखना है, भी किवें रूटावेटर बनूंगा। तो फिर मैं सोचा जो अपने को रूटावेटर है सेम उसके नाल दा ही रूटावेटर बनाने, तो थले मैं फोटो खिंच के लिया अपने रूटावेटर की। आई थिंक घर ही होगा ट्रेटर, उम्मीद तो यही है, हाँ घर ही है। चलो चलते हैं थले फोटो खिंच के लिया, फिर आगे काम स्टार्ट करा रूटावेटर से। ट्रेटर अपना बाहर खड़ा होया, हाल तो भावे ना ही वेखो ट्रेटर का जरा हो आ रहा रूटावेटर। अपन मेन बस डिजाइन चाहिए, ठीक है, चारों पास एक एक फोटो खिंच लेने की, तो फिर अपन आइडिया जहा मिल जूगा भी कितों स्टार्ट करना है, किमें शेप देनी उन्होंने। चलो भी फोटो खिंच लिया ने, आइडिया जहा हो गया मैनू भी कितों स्टार्ट करना है, किमें डिजाइन करना है। तो उस तो पहला इनू अंदर कर दिए, धुप्पे खड़ी है, बाकी सारे डंगर अंदर बनते थे गए थे उदो इतने छां से, इस करके इन्हू अंदर नहीं किया, हूँ आप कर देने अंदर, तो फिर चलते उत्ते। A few moments later. ए लो जी 11:30 का टाइम है, तो लाइट फिर तुर गई अज, तो कल तो चलो सवेर तो ही नहीं सी आई, तो अज हूँ गई है लाइट, हूँ पता नहीं मैनू भी सारा दिन ही नहीं आनी कि बस कट ही लाया इन्ना को, क्योंकि पहला कदम इदा का कट लगा नहीं गा। तो रूटावीटर से आप कि काम करता है वो तुम मैं विखा देना, तो आख लो, ठीक है, इन्ना डिजाइन रूटावीटर का तैयार है बिल्कुल। बस इनकी बैक वाली जी प्लेट है वह बनानी है, उनके थोड़ा जहा ज़्यादा टाइम लगेगा, उनके मत्था कपाई ज़्यादा है, उनके जी शेप देनी है, तो प्लस जोड़ा इनका उत्ते हैड बनना है, ठीक है। बाकी तो सारा रूटावेटर मैं कॉपी किया, ठीक है, जिमें अपने को असली रूटावेटर है, पर जोड़ा इनका हैड है ना उतला, वो मैं आपके हिसाब न डिजाइन करना पेगा, इदा डब्बे वाला, ठीक है, भी इदा की मैं कोई शेप नहीं दे सकता उन्होंने जिमें अपने असली रूटावेटर है, क्योंकि उन्हें फिर प्रिंट करने काफ़ी दिक्कत आती है, इस करके रूटावेटर का हैड जो बिल्कुल सिंपल जहा डिजाइन करा, आप ठीक है हौली हौली करा इन काम, ठीक है, क्योंकि अभी हूँ असैम्बल किया तो विखन दिया भी लो रूटावेटर तैयार हो गया, ठीक है, पर इन्हें इदा प्रिंट नहीं होना, ठीक है, इनका कला कला पार्ट मैनू अड करके फिर प्रिंट करना पैना, तो नाले रूटावेटर का साइज़ इन्ना ज़्यादा है कि इदा लंबाई के अपने प्रिंटर से प्रिंट ही नहीं होना, ठीक है, बैड की लंबाई घट है, ये रूटावेटर की लंबाई ज़्यादा है 250 mm का है, तो इनू विचों कट्टना पऊगा, ठीक है, आ पोर्शन अड प्रिंट होगा, पोर्शन अड प्रिंट होगा, यानी कि जो तो पूरा डिजाइन हो जूगा उदो बाद अजे मत्था खपाई गांह करनी है, ठीक है, ये तो हजे शुरुआत है, अपन वेखन लगता भी हाँ लगभग रूटावेटर अपना तैयार हो गया, पर नहीं हजे इन्हें तो काम बहुत होना है, ठीक है। तो मैं हूँ एक बार कंप्यूटर बंद कर देना, मैं लाइटा भी सारिया जगाइया हुई मैं बंद कर दा, क्योंकि लाइट है नहीं, कि कल भी इनवर्टर सिटी मार गया है, तो फिर दिक्कत आ जूगी। तो आप 1:30 बजे जाना है, तो गोपी तो अजे सुता है नींद पूरी कर दिया, तो आ ट्रेटर है, आ ट्रेटर के साइज के हिसाब से मैं रूटावेटर बना दिया मैं, ठीक है, 250 mm तुम मान के चलो इन्ना इन्ना रूटावेटर बाहर आऊगा ट्रेटर तो, तो फिलहाल इस ट्रेटर वास्ते बना दिया मैं रूटावेटर, क्योंकि आ ट्रेटर 4x4 है, इन्हें लो गेयर हैगा यानी लो स्पीड से चल जूगा आराम नाल, तो प्लस इन लिफ्ट भी काफ़ी वधिया लगी हुई है, इस करके इनका रूटावेटर एक बार प्रिंट कर दें आप, उस बाद फिर वेखांगे जोंडियर का 963 पिछे भी आई थिंक यही रूटावेटर पै जूगा,
ਬਾਕੀ ਇੱਕ ਵਾਰੀ ਡਿਜ਼ਾਈਨ ਕਰ ਲਈਏ, ਮੈਨੂੰ ਲੱਗਦਾ 2 ਤੋਂ 3 ਹਫ਼ਤੇ ਲੱਗ ਜਾਣਗੇ ਆਰਾਮ ਨਾਲ, ਠੀਕ ਹੈ, ਇਹਨੂੰ ਪ੍ਰਿੰਟ ਹੁੰਦਿਆਂ ਨੂੰ। ਬਾਕੀ ਚਲੋ ਅੱਗੇ ਪਤਾ ਲੱਗ ਜੂ ਜੋ ਵੀ ਹੋਊਗਾ। ਅਤੇ ਫਿਲਹਾਲ ਹੁਣ ਕੰਪਿਊਟਰ ਮੈਂ ਇੱਕ ਵਾਰੀ ਬੰਦ ਕਰ ਦੇਣਾ ਇਹਨੂੰ ਸੇਵ ਕਰਕੇ, ਅਤੇ ਪਹਿਲਾਂ ਬਾਅਦ ਜਾਣ ਲੱਗਾ ਮਿਲਦਾ। ਅਤੇ ਲਓ ਵੀ ਮਿੱਤਰੋ, ਧੱਕੇ ਧੁੱਕੇ ਮਾਰ ਕੇ ਇਹਨੂੰ ਉਠਾ ਲਿਆ, ਸੁੱਤਾ ਸੀਗਾ ਪਾਊ, ਅਤੇ ਹੁਣ ਚੱਲਦੇ ਆਪਾਂ ਪਹਿਲਾਂ ਬਾਅਦ। ਮੈਂ ਬੈਗ ਨਾਲ ਹੀ ਚੱਕ ਲਿਆ, ਉੱਥੇ ਐਡੀਟਿੰਗ ਵੀ ਕਰ ਲਵਾਂਗਾ, ਅਤੇ ਪਰ ਆਪਾਂ ਦੁਕਾਨ 'ਤੇ ਵੀ ਹੋ ਆਵਾਂਗੇ, ਜਿਹੜਾ ਜਗਾੜ ਆਪਾਂ ਕੱਲ੍ਹ ਦੇ ਕੇ ਆਏ ਸੀਗੇ ਉਹ ਬਣਿਆ ਕਿ ਨਹੀਂ, ਇੱਕ ਦੋ ਹੋਰ ਨਿੱਕੇ ਮੋਟੇ ਕੰਮ ਨੇ ਉਹ ਕਰ ਲਵਾਂਗੇ। ਅਤੇ ਲਓ ਵੀ ਅਰਸ਼ ਘਰੇ ਆ ਗਿਆ ਸੀਗਾ, ਅਤੇ ਇੱਥੇ ਐਡੀਟਿੰਗ ਕਰਨ ਦਿਆ ਵਾਂ, ਲਗਭਗ ਮੈਨੂੰ ਘੰਟਾ ਹੋ ਚੱਲਾ, ਅਤੇ ਆਹ ਵੀਡੀਓ ਮੈਂ ਅਪਲੋਡ ਕਰਦਾ ਵਾਂ। ਇਹਦੇ ਨਾਲ ਥੋੜ੍ਹੀ ਜਿਹੀ ਕੁਆਲਿਟੀ ਇੰਨੀ ਵਧੀਆ ਨਹੀਂ ਆਈ, ਕਿਉਂਕਿ ਰਾਤ ਦਾ ਸ਼ੂਟ ਸੀ ਨਾ, ਅਤੇ ਵਿੱਚ ਨੋਇਜ਼ ਜੀ ਬਹੁਤ ਹੈ ਵੀਡੀਓ ਦੇ। ਮੈਂ ਟਰਾਈ ਕੀਤਾ ਹਟਾਉਣ ਦੀ, ਪਰ ਇੰਨੀ ਜ਼ਿਆਦਾ ਠੀਕ ਹੋਈ ਨਹੀਂ ਮੇਰੇ ਤੋਂ। ਬਾਕੀ ਠੀਕ ਠਾਕ ਜੀ ਸੀ ਮੈਂ ਕਰਕੇ ਐਡਿਟ, ਅਤੇ ਬਸ ਹੁਣ ਰੈਂਡਰ ਕਰਨ ਹੀ ਲਾਉਣਾ, ਅਤੇ ਵੇਖਾਂਗਾ ਰਾਤ ਅਪਲੋਡ ਕਰਦਾ ਵਾਂ ਜਾਂ ਹੁਣੇ ਹੀ ਅਪਲੋਡ ਕਰਦਾ ਵਾਂ, ਅਤੇ ਕੱਲ੍ਹ ਪਬਲਿਕ ਕਰਾਂਗੇ ਵੀਡੀਓ ਆਪਾਂ, ਠੀਕ ਹੈ। ਆਹ ਸੈਕਿੰਡ ਪਾਰਟ ਹੈ, ਅਤੇ ਬਸ ਇਹੀ ਐਡਿਟ ਕਰਨ ਦਿਆ ਸੀ ਮੈਂ, ਅਤੇ ਹੁਣ ਇਹ ਕੋਈ ਚੱਲਦੇ ਹਾਂ ਆਪਾਂ ਬਾਜ਼ਾਰ, ਇਹਨੂੰ ਇੱਕ ਵਾਰੀ ਰੈਂਡਰ ਕਰ ਲਾਂ ਮੈਂ, ਅਤੇ ਉਹ ਤੋਂ ਬਾਅਦ ਵੇਖਣਾ ਅਪਲੋਡ ਕਰਕੇ ਇੱਥੇ ਨੈਟਵਰਕ ਵਧੀਆ ਹੋਊਗਾ, ਅਤੇ ਇੱਥੇ ਅਪਲੋਡ ਕਰ ਦੇਣਾ, ਉਸ ਤੋਂ ਬਾਅਦ ਫਿਰ ਆਪਾਂ ਚੱਲਾਂਗੇ ਬਾਜ਼ਾਰ। ਵੀਡੀਓ ਮੈਂ ਅਪਲੋਡ ਕਰਨੀ ਲਾਤੀ ਹੈ, ਠੀਕ ਹੈ, ਅਤੇ ਇੱਕ ਨਿੱਕਾ ਜਿਹਾ ਨਹੀਂ ਵੱਡਾ ਸਾਰਾ ਪ੍ਰੋਗਰਾਮ ਸਵੇਰ ਦਾ, ਉਹਦੀ ਤਿਆਰੀ ਚੱਲ ਰਹੀ ਹੈ। ਤੇਰਾ ਫੋਨ ਅੰਦਰ ਹੀ ਚੱਲ, ਕੋਈ ਨਹੀਂ ਵਾਈਫਾਈ ਕਨੈਕਟ, ਆਪਾਂ ਕੀ ਕਰਨਾ, ਅਤੇ ਦੱਸਦੇ ਹਾਂ ਕੀ ਹੈ। ਮੁੰਡੇ ਕਹਿੰਦੇ ਵੀ ਸਵੇਰੇ ਜੰਗੀ ਪੱਧਰ 'ਤੇ ਛਬੀਲ ਲਾਉਣੀ ਅਸੀਂ, ਬਸ ਉਹਦੀ ਤਿਆਰੀ ਆ ਹੁਣ। ਹੁਣ ਵੇਖੋ ਤੁਸੀਂ ਤਮਾਸ਼ੇ ਕੀ ਲਾਉਂਦੇ, ਇਹ ਕੀ ਹੈ, ਇਹ ਸਾਡਾ ਬੰਦਾ ਰੂਲ ਨਹੀਂ ਤੋੜਨੇ, ਸਾਡਾ ਬੰਦਾ ਰੂਲ ਜ਼ਿਆਦਾ ਫੋਲੋ ਕਰਦਾ। ਵੇਲਾ ਆ ਗਿਆ ਹੁਣ ਤੂੰ ਵਲੋਗ 'ਚ, ਤਿਆਰੀ ਜੋਰਾਂ ਸ਼ੋਰਾਂ ਦੀ, ਤਿਆਰੀ ਜੋਰਾਂ ਸ਼ੋਰਾਂ ਦੀ ਚੱਲਣ ਦੀ, ਤੁਸੀਂ ਨਿਕਲ ਚੱਲੋ ਫਿਰ, ਪੈਸੇ ਆਪੇ ਦੇ ਲੂਗਾ। ਲਓ ਵੀ ਥੋੜ੍ਹਾ ਜਿਹਾ ਸਮਾਨ ਲੈ ਕੇ ਆ ਗਏ ਹਾਂ, ਬਾਕੀ ਇਹ ਸਮਾਨ ਹੋਰ ਲੈਣਾ, ਅਤੇ ਵੀਡੀਓ ਆਪਣੀ ਅਪਲੋਡ ਹੋ ਚੁੱਕੀ ਹੈ, ਐਵੇਂ ਮੈਂ ਛੱਡ ਗਿਆ ਸੀ ਅਪਲੋਡ ਹੋਣੀ, ਅਤੇ ਬਸ ਇਹਨੂੰ ਮੈਂ ਇੱਕ ਵਾਰੀ ਸੇਵ ਕਰ ਦੇਣਾ ਵਾ, ਅਤੇ ਸਵੇਰੇ ਪਬਲਿਕ ਕਰਾਂਗੇ, ਅਤੇ ਹੁਣ ਇੱਕ ਵਾਰੀ ਬਾਜ਼ਾਰ ਜਾਂਦੇ ਹਾਂ ਦੁਬਾਰੇ, ਸਮਾਨ ਥੋੜ੍ਹਾ ਹੋਰ ਲੈਣਾ, ਗਲਾਸ ਗਲੂਸ ਅਤੇ ਭਾਂਡੇ ਭੁੰਡੇ ਵੀ ਲੈ ਕੇ ਆਉਣੇ ਆ। ਅਤੇ ਫਿਲਹਾਲ ਆ ਜਾਂਦਾ ਪਹਿਲਾਂ ਵਾ ਸੀਗੇ ਉਹ ਗੇਅਰ ਜੇ ਦਾ ਪਤਾ ਕਰਨ, ਜਿਹੜਾ ਆਪਾਂ ਜਗਾੜ ਕੱਲ੍ਹ ਦੇ ਕੇ ਗਿਆ ਸੀ, ਪਰ ਇੱਥੇ ਇਹਨਾਂ ਨੇ ਛਬੀਲ ਦਾ ਪ੍ਰੋਗਰਾਮ ਬਣਾਇਆ ਹੋਇਆ, ਅਤੇ ਮੈਂ ਪੂਰਾ ਇੱਕ ਡਾਇਗ੍ਰਾਮ ਬਣਾਇਆ ਤੁਹਾਨੂੰ ਸਮਝਾਉਣਾ ਉਸ 'ਤੇ ਕਿ ਛਬੀਲ ਦਾ ਕਾਰਜਕ੍ਰਮ ਕਿੱਦਾਂ ਚੱਲਣਾ, ਠੀਕ ਹੈ, ਤੁਹਾਨੂੰ ਮੈਂ ਵਿਖਾਉਣਾ। ਅਤੇ ਆਹ ਇੱਥੇ ਵੇਖ ਲਓ ਤੁਸੀਂ ਵੀ ਆਹ ਗੋਪੀ ਹੈ ਜੀ ਲਿਖਿਆ ਹੋਇਆ ਉੱਤੇ, ਅਤੇ ਇਹ ਲਿਖਿਆ ਹੋਇਆ ਅਰਸ਼, ਠੀਕ ਹੈ, ਬੈਂਚ ਲਾ ਕੇ, ਅਤੇ ਇਹਨਾਂ ਨੇ ਮਿਲੋ 24 ਬੋਟਲ ਬੈਟਲ ਇੱਕ ਛੱਡੀ ਬੋਟਲ ਦੇ ਲੱਗਦੇ ਆ, ਮੈਂ ਨਹੀਂ ਲਿਖਿਆ, ਸ਼ੂਗਰ ਦੀ ਸਪੈਲਿੰਗ ਗਲਤ, ਮੈਂ ਨਹੀਂ ਲਿਖਿਆ, ਸਪੈਲਿੰਗਾਂ ਪਤਾ ਨਹੀਂ ਕਿੰਨੀਆਂ ਨੇ, ਇਹ ਤੇਰਾ ਹੀ ਕੋਈ ਸਟੂਡੈਂਟ ਸੀਗਾ, ਹਾਂ ਇਹਦੇ ਕੰਮ ਦੇ, ਨਹੀਂ ਇਹਨੇ ਨਹੀਂ ਲਿਖੀ, ਇਹਦੀ ਰਾਈਟਿੰਗ ਆਈ ਨਹੀਂ ਇਦਾਂ। ਚਲੋ ਇੱਥੇ ਆਪਾਂ ਆ ਮੇਜ ਰੱਖਣਾ ਉੱਤੇ ਦੋ ਟੱਪ ਨੇ, ਚੋਰ ਬੰਦੇ ਆ ਦੇਗਾ, ਆ ਦੋ ਵੱਡੇ ਆਪਾਂ ਟੱਪ ਲੈ ਉਹ ਲੈ ਕੇ ਡਰਮ ਲੈ ਕੇ ਆਉਣੇ, ਜਿਹਨਾਂ ਦੇ ਪਾਣੀ ਪਾਉਣਾ, ਤੇ ਮੋਟਰ ਵੱਜੇ, ਆ ਮੇਰਾ ਬੋਲਟ, ਆ ਮੇਰਾ ਬੋਲਟ ਖੜਾ ਆ ਗਈ, ਤੇ ਮੈਂ ਸਿਰਫ ਇੱਥੇ ਬਹਿਣਾ, ਇਹ ਪਟੀਨੇ ਭਰ ਰਿਹਾ ਸੀ ਜੀ, ਇਹ ਮੋਟਰ ਬਣ ਰਿਹਾ ਸੀ ਪਰ ਵਿੱਚ ਹੀ ਰਹਿ ਗਿਆ, ਲੱਗਦਾ ਤੇ ਰਾਜਦੂਤ ਦੇ ਵੇਖਣ ਨੂੰ, ਰਾਜਦੂਤ ਲੜਾ। ਚਲੋ ਆਪਾਂ ਚੱਲਦੇ ਹਾਂ ਬਾਜ਼ਾਰ, ਤੇ ਚੱਲ ਕੇ ਪਤਾ ਕਰਦੇ ਹਾਂ ਆਪਾਂ ਗੇਅਰ ਵਾਲਾ ਆਪਣਾ ਸਿਸਟਮ ਜਿਹਾ ਤਿਆਰ ਹੋ ਗਿਆ, ਤੇ ਪਲੱਸ ਸਮਾਨ ਹੋਰ ਵੀ ਲੈ ਕੇ ਆਉਣਾ, ਅਜੇ ਛਬੀਲ ਵਾਲਾ ਉਹ ਵੀ ਲੈ ਕੇ ਆਉਂਦੇ ਹਾਂ। ਗੋਪੀ ਕਹਿੰਦਾ ਮੈਂ ਤਰ੍ਹਾਂ ਬੁਲਟ ਰੋਕਾਂਗਾ, ਤੇਰੀਆਂ ਵੀ ਨਿਕਲ ਗਈਆਂ, ਇਹਨਾਂ ਨੂੰ ਇਹਨਾਂ ਦੇ ਹੱਥੇ ਵਧੀਆ ਚੀਜ਼ਾਂ ਲੱਗਣੀਆਂ ਨੇ। A few moments later shopping a chal riyan ne eh a glass disposal je san hai veer ji tod de ne assi aao sam malli anda 500 glass de do main na o kehna petti de do puri jehdi hai ki ohnu keh inna banda hai ga pehla dass mainu ya ta inu fad lede ha chabi fad da ta agge ho ke bhai ji woh bhi diggan da bahut khatra rehnda hi ya hum glass fad ni ਥੋੜਾ। ਚਲ ਵੀ ਹਜੇ ਤੇ
ਫਿਲਹਾਲ ਆਪਾਂ ਜਾਣਦੇ ਹਾਂ ਦੁਕਾਨ ਤੇ ਜਿੱਥੇ ਗੇੜ ਦਿੱਤਾ ਸੀਗਾ, ਕਿਉਂਕਿ ਅੱਧਾ ਘੰਟਾ ਪਹਿਲਾਂ ਮੈਂ ਗੇੜਾ ਮਾਰਿਆ ਸੀ ਤੇ ਉਹ ਕਹਿੰਦਾ ਸੀਗਾ ਵੀ ਟਾਈਮ ਲੱਗੂਗਾ, ਕੋਈ ਚੀਜ਼ ਟੁੱਟ ਗਈ ਸੀ ਤੇ ਵੈਸੇ ਮੈਂ ਘਰੇ ਚੱਲਾ ਸੀਗਾ। ਮੈਂ ਕਿਹਾ ਚੱਲ ਘਰੇ ਜਾਣ ਤੋਂ ਪਹਿਲਾਂ ਇੱਕ ਵਾਰੀ ਹੋਰ ਗੇੜਾ ਮਾਰ ਹੀ ਲਵਾਂ ਕਿ ਜੇ ਤੇ ਬਣ ਗਿਆ ਹੋਇਆ ਲੈ ਚੱਲਾਂਗੇ, ਨਹੀਂ ਤਾਂ ਫਿਰ ਸਵੇਰੇ ਤੇ ਆਉਣਾ ਹੀ ਹੈ। ਤੇ ਲਓ ਵੀ ਮਿੱਤਰੋ ਸੀਨ ਇੱਦਾਂ, ਉਹ ਗੇਅਰ ਜੇ ਤਾਂ ਕੰਮ 'ਤੇ ਚੱਲਣ ਦਿਆ, ਪਰ ਨਾ ਉੱਥੇ ਆਪਾਂ ਇੱਕ ਬੈਰਿੰਗ ਪਾਉਣਾ ਹੈ ਅਤੇ ਮੌਕੇ 'ਤੇ ਬੈਰਿੰਗ ਹੁਣ ਹੈ ਨਹੀਂ ਗਾ, ਤਾਂ ਨਵਾਂ ਬੈਰਿੰਗ ਲੈਣ ਚੱਲਿਆ 606 ਨੰਬਰ। ਇਹਦੇ ਕੋਲ ਪੁੱਛ ਪਹਿਲਾਂ ਦੀ ਜੀ, ਇਹਦੇ ਕੋਲ ਮਿਲ ਗਿਆ ਕੋਲ, ਹਾਂ ਇਹਦੇ ਕੋਲ ਬੈਰਿੰਗ ਤੇ ਆਪਾਂ ਦੇ ਆਏ ਹਾਂ ਉੱਥੇ, ਅਤੇ ਟਾਈਮ ਥੋੜ੍ਹਾ ਲੱਗ ਜਾਣਾ ਸੀ ਅਤੇ ਹਨੇਰਾ ਹੋ ਰਿਹਾ। ਮੈਨੂੰ ਇਹ ਸੀਗਾ ਚਲੋ ਚੱਲਦੇ ਹਾਂ ਵਾਪਸ, ਹੁਣ ਕੰਮ ਤਾਂ ਆਉਣਾ ਨੀਗਾ ਅਤੇ ਸਵੇਰੇ ਆਪਾਂ ਆਉਣਾ ਹੀ ਹੈ ਅਤੇ ਸਵੇਰੇ ਲੈ ਚੱਲਾਂਗੇ ਗੇਅਰ। ਸਮਾਨ ਆਪਾਂ ਦੇਤਾ ਸਾਰਾ ਅਤੇ ਉਹ ਬੈਰਿੰਗ ਪੂਰਾ ਪੂਰਾ ਫਿੱਟ ਕਰ ਦੇਣਗੇ। ਫਿਲਹਾਲ ਹੁਣ ਚੱਲਦੇ ਆਪਾਂ ਸਿੱਧਾ ਘਰੇ, ਹੋਰ ਕੋਈ ਕੰਮ ਨਹੀਂ ਇੱਥੇ, ਇੱਕ ਮਿੰਟ ਨਹੀਂ ਰੁਕਣਾ, ਕਹਿੰਦੇ ਬਾਜ਼ਾਰ ਦੇ ਵਿੱਚ ਵੀ ਇੱਕ ਗੇੜੀ, ਉਹਦੇ ਬਾਅਦ ਸਿੱਧਾ ਘਰੇ। ਅਤੇ ਲਓ ਵੀ ਮਿੱਤਰੋ ਘਰੇ ਆਪਾਂ ਪਹੁੰਚ ਗਏ ਹਾਂ ਅਤੇ ਬਸ ਵਲੋਗ ਮੈਂ ਇੱਥੇ ਐਂਡ ਕਰਦਾ ਵਾਂ, ਕਿਉਂਕਿ ਇਸ ਤੋਂ ਬਾਅਦ ਹੋਰ ਤਾਂ ਕੋਈ ਕੰਮ ਕਰਨਾ ਨਹੀਂ ਗਾ। ਸਵੇਰੇ ਆਪਾਂ ਰੋਟਾਵੀਟਰ 'ਤੇ ਕੰਮ ਸਟਾਰਟ ਕੀਤਾ ਸੀਗਾ ਅਤੇ ਉਹਦਾ ਹਜੇ ਪੱਕਾ ਨਹੀਂ ਪਤਾ ਹੋਰ ਕਿੰਨਾ ਚਿਰ ਕੰਮ ਚੱਲੂਗਾ ਉਹਦੇ 'ਤੇ, ਇੱਕ ਵਾਰੀ ਸਟਾਰਟ 'ਤੇ ਕਰ ਲਿਆ, ਹੁਣ ਕੰਟੀਨਿਊ ਵੇਖੋ ਕਦੋਂ ਕਰਦੇ ਹਾਂ। ਸਵੇਰੇ ਜਾਣਾ ਇਲਾਹਾਬਾਦ, ਠੀਕ ਹੈ, ਉੱਥੇ ਛਬੀਲ ਲਾਉਣੀ ਹੈ ਅਤੇ ਮੇਰੇ ਹਿਸਾਬ ਨਾਲ ਕੱਲ੍ਹ ਦਾ ਸਾਰਾ ਦਿਨ ਤਾਂ ਉੱਥੇ ਲੰਘੂਗਾ, ਬਾਕੀ ਵਲੋਗ ਆਜੂਗਾ ਕੱਲ੍ਹ ਦਾ। ਅਤੇ ਉਸ ਤੋਂ ਇਲਾਵਾ ਆਪਣਾ ਹੋ ਸਕਦਾ ਗੇਅਰ ਵੀ ਤਿਆਰ ਹੋ ਜਾਵੇ ਕੱਲ੍ਹ, ਅਤੇ ਗੇਅਰ ਵੀ ਲੈ ਕੇ ਆਵਾਂਗੇ, ਉਸ ਤੋਂ ਬਾਅਦ ਫਿਰ ਆ ਕੇ ਟਰੈਕਟਰ 'ਤੇ ਕੰਮ ਸਟਾਰਟ ਕਰਾਂਗੇ ਪਰਸੋਂ ਆਪਾਂ, ਠੀਕ ਹੈ ਜੀ। ਅਤੇ ਬਸ ਅੱਜ ਦਾ ਵਲੋਗ ਆਪਣਾ ਇੱਥੋਂ ਤੱਕ ਹੀ ਸੀਗਾ, ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ, ਅਤੇ ਜਿਹੜੇ ਵੀ ਚੈਨਲ 'ਤੇ ਨਵੇਂ ਨੇ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਸਵੇਰੇ ਨਵੇਂ ਵਲੋਗ 'ਚ, ਓਕੇ ਬਾਏ, ਟਾਟਾ।